ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਹੋਪਫੁਲੀ ਸਾਰੇ ਠੀਕ ਠਾਕ ਹੋਵੋਗੇ। ਸੋ ਵੈਲਕਮ ਸਟਾਕ ਟਾਕ ਫੋਰ ਯੂ ਦੇ ਯੂਟਿਊਬ ਚੈਨਲ ਦੇ ਉੱਪਰ। ਸੋ ਅੱਜ ਆਪਾਂ ਗੱਲਬਾਤ ਕਰਾਂਗੇ ਕਿ ਆਪਾਂ ਜੇ ਸਪੋਰਟ ਐਂਡ ਰੈਜ਼ਿਸਟੈਂਸ ਨੂੰ ਫਾਈਂਡ ਕਰ ਲਿਆ ਹੈ ਤਾਂ ਉਸ ਤੋਂ ਬਾਅਦ ਆਪਾਂ ਆਰਡਰ ਕਿਸ ਤਰ੍ਹਾਂ ਪਲੇਸ ਕਰਨਾ ਹੈ ਅਤੇ ਕਿਸ ਤਰ੍ਹਾਂ ਆਪਾਂ ਡੇ ਟ੍ਰੇਡਿੰਗ ਕਰ ਸਕਦੇ ਹਾਂ ਸਪੋਰਟ ਐਂਡ ਰੈਜ਼ਿਸਟੈਂਸ ਨੂੰ ਯੂਜ਼ ਕਰਕੇ। ਜੇ ਤੁਸੀਂ ਸਪੋਰਟ ਐਂਡ ਰੈਜ਼ਿਸਟੈਂਸ ਕਿੱਦਾਂ ਫਾਈਂਡ ਕਰਨਾ ਉਹਦੇ ਬਾਰੇ ਵੀਡੀਓ ਨਹੀਂ ਦੇਖੀ ਤਾਂ ਉਹਦਾ ਲਿੰਕ ਜਿਹੜਾ ਹੈ ਉਹ ਡਿਸਕ੍ਰਿਪਸ਼ਨ ਦੇ ਵਿੱਚ ਹੈ, ਉਹ ਤੁਸੀਂ ਵੀਡੀਓ ਦੇਖ ਸਕਦੇ ਹੋ ਡੀਟੇਲ ਦੇ ਵਿੱਚ ਅਤੇ ਸਮਝ ਸਕਦੇ ਹੋ। ਸੋ ਹੁਣ ਆਪਾਂ ਐਗਜ਼ਾਮਪਲ ਦੇਖਦੇ ਹਾਂ। ਸੋ ਫੋਰ ਐਗਜ਼ਾਮਪਲ ਇਹ ਇੱਕ ਚਾਰਟ ਹੈ, ਇਸ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਜਿਹੜੀ ਟੌਪ 'ਤੇ ਲਾਈਨ ਹੈ ਉਹ ਇੱਕ ਰੈਜ਼ਿਸਟੈਂਸ ਦਾ ਕੰਮ ਕਰ ਰਹੀ ਹੈ, ਕਿਉਂਕਿ ਜਦੋਂ ਵੀ ਸਟਾਕ ਦਾ ਪ੍ਰਾਈਸ ਇਹਨੂੰ ਹਿੱਟ ਕੀਤਾ ਉਸ ਤੋਂ ਬਾਅਦ ਫਿਰ ਡਾਊਨ ਆਇਆ, ਸੈਕਿੰਡ ਟਾਈਮ ਇੱਥੇ ਹਿੱਟ ਕੀਤਾ ਫਿਰ ਡਾਊਨ ਆਇਆ। ਅਤੇ ਜਿਹੜੀ ਸੈਕਿੰਡ ਲਾਈਨ ਹੈ ਬੋਟਮ 'ਤੇ ਗ੍ਰੀਨ ਲਾਈਨ, ਇਹ ਜਿਹੜੀ ਹੈ ਇਹ ਸਪੋਰਟ ਦਾ ਕੰਮ ਕਰ ਰਹੀ ਹੈ, ਕਿਉਂਕਿ ਜਦੋਂ ਵੀ ਪ੍ਰਾਈਸ ਇਹਨੂੰ ਹਿੱਟ ਕੀਤਾ ਸਟਾਕ ਦਾ ਪ੍ਰਾਈਸ ਫਿਰ ਜੰਪ ਹੋਇਆ, ਇਸ ਪੁਆਇੰਟ 'ਤੇ ਹਿੱਟ ਕਰਕੇ ਫਿਰ ਜੰਪ ਹੋਇਆ। ਸੋ ਹੁਣ ਜੇ ਤੁਹਾਡੇ ਸਾਹਮਣੇ ਕੋਈ ਇਸ ਤਰ੍ਹਾਂ ਦਾ ਪ੍ਰੈਕਟੀਕਲ ਦੇ ਵਿੱਚ ਚਾਰਟ ਹੋਵੇ ਤਾਂ ਹੁਣ ਆਪਾਂ ਦੇਖਣਾ ਹੈ ਨੈਕਸਟ ਕਿ ਆਪਾਂ ਕਦੋਂ ਆਰਡਰ ਪਲੇਸ ਕਰਨਾ ਹੈ, ਕਿਹੜੇ ਪੁਆਇੰਟ 'ਤੇ ਆਪਾਂ ਪਲੇਸ ਕਰਨਾ ਹੈ ਅਤੇ ਕਦੋਂ ਡੇ ਟ੍ਰੇਡਿੰਗ ਦੇ ਵਿੱਚ ਆਪਾਂ ਪ੍ਰੋਫਿਟ ਕੱਢ ਸਕਦੇ ਹਾਂ। ਸੋ ਹੁਣ ਮੰਨ ਲਓ ਕਿ ਜਦੋਂ ਤੁਸੀਂ ਚਾਰਟ ਓਪਨਿੰਗ ਕੀਤਾ ਤੁਹਾਨੂੰ ਇਸ ਤਰ੍ਹਾਂ ਦਾ ਪੈਟਰਨ ਅੱਗੇ ਦਿਖਾਈ ਦੇ ਰਿਹਾ ਹੈ, ਪਰ ਜੇ ਤੁਸੀਂ ਓਪਨ ਕਰਦਿਆਂ ਹੀ ਨਾਲ ਦੀ ਨਾਲ ਇੱਥੇ ਆਰਡਰ ਪਲੇਸ ਕਰ ਦਿੱਤਾ, ਚਾਹੇ ਤੁਸੀਂ ਉਸ ਨੂੰ ਬਾਏ ਕੀਤਾ ਹੈ ਜਾਂ ਸ਼ਾਰਟ ਕੀਤਾ ਹੈ, ਇਸ ਦੇ ਵਿੱਚ ਆਪਾਂ ਨੂੰ ਬਹੁਤ ਰਿਸਕ ਹੈ, ਕਿਉਂਕਿ ਆਪਾਂ ਇਹ ਇਮੈਜਿਨ ਨਹੀਂ ਕਰ ਸਕਦੇ ਕਿ ਇਹ ਸਟਾਕ ਅਪ ਜਾਵੇਗਾ ਜਾਂ ਇੱਥੋਂ ਡਾਊਨ ਜਾਏਗਾ। ਠੀਕ ਹੈ, ਸੋ ਇਸ ਲਈ ਰੂਲ ਆਫ ਥੰਬ ਹੈ ਕਿ ਨੈਵਰ ਬਾਏ ਔਰ ਸ਼ਾਰਟ ਇਨ ਦਾ ਮਿਡਲ। ਸੋ ਕਦੇ ਵੀ ਤੁਸੀਂ ਕੋਈ ਵੀ ਸਟਾਕ ਨੂੰ ਬਾਏ ਨਹੀਂ ਕਰਨਾ ਜਾਂ ਸ਼ਾਰਟ ਨਹੀਂ ਕਰਨਾ ਸਪੋਰਟ ਐਂਡ ਰੈਜ਼ਿਸਟੈਂਸ ਦੇ ਮਿਡਲ ਦੇ ਵਿੱਚ। ਸੋ ਪਰ ਫਿਰ ਕੁਐਸਚਨ ਇਹ ਹੈ ਕਿ ਆਪਾਂ ਕਦੋਂ ਬਾਏ ਅਤੇ ਕਦੋਂ ਸ਼ਾਰਟ ਕਰਨਾ ਹੈ। ਸੋ ਉਸਦਾ ਬੈਸਟ ਆਨਸਰ ਇਹ ਹੈ ਕਿ 90% ਚਾਂਸ ਹਨ ਕਿ ਜਦੋਂ ਵੀ ਇਹ ਸਟਾਕ ਦਾ ਪ੍ਰਾਈਸ ਇਨਕਰੀਜ਼ ਕਰਕੇ ਇੱਥੇ ਹਿੱਟ ਕਰੇਗਾ ਤਾਂ ਇੱਕ ਵਾਰੀ ਡਾਊਨ ਜ਼ਰੂਰ ਆਏਗਾ, ਚਾਹੇ ਥੋੜ੍ਹਾ ਹੀ ਡਾਊਨ ਆਵੇ ਜਾਂ ਚਾਹੇ ਜ਼ਿਆਦਾ ਡਾਊਨ ਆਵੇ। ਸੋ ਜੇ ਤੁਸੀਂ ਸ਼ਾਰਟ ਕਰਨਾ ਹੈ ਤਾਂ ਇਹ ਇੱਕ ਗੁੱਡ ਪੁਆਇੰਟ ਹੈ ਜਿੱਥੇ ਤੁਸੀਂ ਸ਼ਾਰਟ ਕਰ ਸਕਦੇ ਹੋ ਅਤੇ ਸਟਾਕ ਦਾ ਪ੍ਰਾਈਸ 10-20 ਸੈਂਟ ਡਾਊਨ ਆਵੇਗਾ। ਸੋ ਫੋਰ ਐਗਜ਼ਾਮਪਲ ਇਹ ਰੈਜ਼ਿਸਟੈਂਸ ਆ ਰਿਹਾ ਹੈ ਆਪਾਂ ਨੂੰ $5 ਅਤੇ 50 ਸੈਂਟ 'ਤੇ। ਸੋ ਤੁਸੀਂ ਇੱਥੇ ਆਪਣਾ ਲਿਮਿਟ ਪ੍ਰਾਈਸ ਸੈੱਟ ਕਰਕੇ ਇੱਥੇ ਸ਼ਾਰਟ ਕਰ ਸਕਦੇ ਹੋ, ਪਰ ਜੇ ਤੁਸੀਂ ਬਾਏ ਕਰਨਾ ਹੈ ਤਾਂ ਤੁਹਾਨੂੰ ਵੇਟ ਕਰਨੀ ਪਵੇਗੀ ਕਿ ਈਦਰ ਇਹ ਸਟਾਕ ਉੱਪਰ ਹਿੱਟ ਕਰਕੇ ਅਤੇ ਡਾਊਨ ਆਵੇ ਅਤੇ ਤੁਸੀਂ ਇੱਥੇ ਬਾਏ ਕਰੋ, ਔਰ ਜਾਂ ਇਹ ਕੋਈ ਨਵੀਂ ਸਪੋਰਟ ਬਣਾਵੇ। ਠੀਕ ਹੈ, ਪਰ ਬੈਸਟ ਪਲੇਸ ਹੈ ਕਿ ਤੁਸੀਂ ਜੇ ਇਹ ਸਪੋਰਟ ਹੈ ਤਾਂ ਇੱਥੇ ਬਾਏ ਕਰ ਸਕਦੇ ਹੋ। ਅਤੇ ਇਸਦਾ ਮੇਜਰ ਰੀਜ਼ਨ ਇਹ ਹੈ ਬਾਏ ਕਰਨ ਦਾ, ਕਿਉਂਕਿ ਜਿਹੜੇ ਬਹੁਤ ਹੋਰ ਇਨਵੈਸਟਰ ਹਨ ਬਾਹਰ, ਉਹ ਵੀ ਸੇਮ ਸਪੋਰਟ ਅਤੇ ਰੈਜ਼ਿਸਟੈਂਸ ਦੇ ਨਾਲ ਹੀ ਸਟਾਕ ਨੂੰ ਟ੍ਰੇਡ ਕਰ ਰਹੇ ਹਨ ਅਤੇ ਉਹ ਵੀ ਇੱਥੇ ਸ਼ਾਰਟ ਕਰਨਗੇ, ਤੁਸੀਂ ਵੀ ਸ਼ਾਰਟ ਕਰੋਗੇ। ਤਾਂ ਜਦੋਂ ਵੀ ਆਪਾਂ ਸਟਾਕ ਦਾ ਪ੍ਰਾਈਸ ਸ਼ਾਰਟ ਕਰਦੇ ਹਾਂ, ਉਹਨੂੰ ਸ਼ਾਰਟ ਕਰਦੇ ਹਾਂ, ਤਾਂ ਉਸਦਾ ਪ੍ਰਾਈਸ ਆਲਵੇਸ ਡਾਊਨ ਆਉਂਦਾ ਹੈ। ਜਦੋਂ ਵੀ ਆਪਾਂ ਸਟਾਕ ਨੂੰ ਬਾਏ ਕਰਦੇ ਹਾਂ ਜਾਂ ਬਹੁਤ ਸਾਰੇ ਇਨਵੈਸਟਰ ਬਾਏ ਕਰ ਰਹੇ ਹੁੰਦੇ ਹਨ ਤਾਂ ਸਟਾਕ ਦਾ ਪ੍ਰਾਈਸ ਅਪ ਜਾਂਦਾ ਹੈ। ਸੋ ਜਦੋਂ ਬਹੁਤ ਜ਼ਿਆਦਾ ਇਨਵੈਸਟਰ ਸੇਮ ਟਾਈਮ 'ਤੇ ਇੱਥੇ ਬਾਏ ਕਰਨਗੇ ਤਾਂ ਇਸ 'ਤੇ ਅਪ ਜਾਣ ਦੇ ਬਹੁਤ ਜ਼ਿਆਦਾ ਚਾਂਸਸ ਹਨ ਅਤੇ ਤੁਹਾਡੀ ਜਿਹੜੀ ਟ੍ਰੇਡ ਹੈ ਉਹ ਪ੍ਰੋਫਿਟੇਬਲ ਹੋਣ ਦੇ ਬਹੁਤ ਜ਼ਿਆਦਾ ਚਾਂਸਸ ਹਨ। ਸੋ ਆਊਟ ਆਫ 100 ਐਟਲੀਸਟ ਤੁਹਾਡੇ 70-80% ਚਾਂਸ ਵੱਧ ਜਾਂਦੇ ਹਨ ਪ੍ਰੋਫਿਟੇਬਲ ਹੋਣ ਦੇ। ਪਰ ਉਸ ਦੇ ਉਲਟ ਜੇ ਆਪਾਂ ਇੱਥੇ ਮਿਡਲ ਦੇ ਵਿੱਚ ਬਾਏ ਕਰਦੇ ਹਨ ਤਾਂ 50-50% ਚਾਂਸ ਨੇ ਤੁਹਾਡੀ ਟ੍ਰੇਡ ਦੇ ਪ੍ਰੋਫਿਟੇਬਲ ਹੋਣ ਦੇ। ਸੋ ਮੇਕ ਸ਼ੋਰ ਯੂ ਫੋਲੋ ਰੂਲ ਆਫ ਥੰਬ ਕਿ ਨੈਵਰ ਬਾਏ ਇਨ ਮਿਡਲ। ਹੁਣ ਨੈਕਸਟ ਮੈਂ ਤੁਹਾਨੂੰ ਰੀਅਲ ਚਾਰਟ ਦੇ ਉੱਪਰ ਰੀਅਲ ਐਗਜ਼ਾਮਪਲ ਦੱਸਾਂ। ਜੇ ਤੁਸੀਂ ਇੱਥੋਂ ਤੱਕ ਵੀਡੀਓ ਨੂੰ ਦੇਖ ਲਿਆ ਹੈ ਤਾਂ ਤੁਹਾਨੂੰ ਲੱਗਦਾ ਹੈ ਕਿ ਅੱਜ ਤੁਸੀਂ ਇਸ ਵੀਡੀਓ ਦੇ ਵਿੱਚ ਕੁਝ ਨਵਾਂ ਸਿੱਖਿਆ ਡੇ ਟ੍ਰੇਡਿੰਗ ਦੇ ਲਈ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਜ਼ਰੂਰ ਕਰਿਓ ਅਤੇ ਆਪਣੇ ਕਮੈਂਟ ਵੀ ਜ਼ਰੂਰ ਕਰਿਓ, ਬਿਕੋਜ਼ ਦੈਟ ਇਜ਼ ਦਾ ਬਿਗੈਸਟ ਮੋਟੀਵੇਸ਼ਨ ਫੋਰ ਮੀ। ਸੋ ਆਓ ਹੁਣ ਆਪਾਂ ਦੇਖਦੇ ਹਾਂ ਰੀਅਲ ਐਗਜ਼ਾਮਪਲ ਰੀਅਲ ਚਾਰਟ ਦੇ ਉੱਪਰ। ਸੋ ਇਸ ਐਗਜ਼ਾਮਪਲ ਦੇ ਵਿੱਚ ਆਪਾਂ ਦੇਖ ਸਕਦੇ ਹਾਂ ਕਿ ਅਦਰ ਡੇ ਆਈ ਡਿਡ ਸੇਮ ਮਿਸਟੇਕ ਕਿ ਮੈਂ ਜਿਹੜਾ ਸਟਾਕ ਹੈ ਉਹਨੂੰ ਮਿਡਲ ਦੇ ਵਿੱਚ ਬਾਏ ਕਰ ਲਿਆ। ਸੋ ਮੈਂ ਆਪਣੀ ਕਦੇ ਵੀ ਗਲਤੀ ਛੁਪਾਉਂਦਾ ਨਹੀਂ, ਸੋ ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰਦੇ ਹਾਂ ਕਿਉਂਕਿ ਤੁਸੀਂ ਮੇਰੀਆਂ ਗਲਤੀਆਂ ਤੋਂ ਹੀ ਸਿੱਖ ਸਕਦੇ ਹੋ। ਸੋ ਮੈਂ ਇਸ ਟ੍ਰੇਡ ਦੇ ਲਈ ਸਪੋਰਟ ਐਂਡ ਰੈਜ਼ਿਸਟੈਂਸ ਅਤੇ ਨਾਲ ਦੀ ਨਾਲ ਜਿਹੜਾ ਆਪਾਂ ਬੋਟਮ 'ਤੇ ਡਰਾਅ ਕੀਤਾ ਹੈ, ਸੋ ਸੋਰੀ ਮੈਂ ਆਰ ਐੱਸ ਆਈ ਨੂੰ ਵਿੱਚ ਸਕਰੀਨਸ਼ਾਟ ਲੈਣਾ ਭੁੱਲ ਗਿਆ। ਸੋ ਆਰ ਐੱਸ ਆਈ ਇੰਡੀਕੇਟਰਸ ਹੈ ਜੋ
सो इतने मैं RSI इंडीकेटर भी क्विकली टच करांगा विदिन 20 सैकेंड्स। सो इसका मेन मीनिंग की है कि जे उपर वाले पॉइंट नू उपर वाली लाइन नू जो 70 होंगी है जो उसनू टच करता है तो उसका मीनिंग है कि यह जो स्टॉक है ओवरबॉट है, बहुत सारे लोगों ने इनू बाय कर लिया तो हूँ इसनों सैल करे जिस करके स्टॉक के थले जाने के बहुत ज़्यादा चांसिस हैं। ऑलवेज इदा नहीं होंगे पर 80% टाइम इदा ही होंगे है। तो जो बॉटम लाइन टच करता है जो कि 30 होंगी है तो इतने ये वाला स्टॉक ओवरसोल्ड है और हूँ बहुत सारे इनवैसटर इसनों बाय करे। सो जिस तरह मैं पहला भी दसदा हाँ कि जिहड़ी 90% ट्रेडिंग है वह आर्टिफिशियल इंटैलीजेंस मशीनों के द्वारा की जाती है। सो इसलिए मशीनस ऑलवेज रिएक्ट टू दीज इंडीकेटर्स। पर इतने मैं की मिसटेक की कि जिहड़ा मेरा सपोर्ट लाइन सी वाह वाली सी $36.64 ते, पर मैं इसनों इगनोर कर दिता और ओनली RSI ते फॉलो किया जिहड़ा कि इस पॉइंट ते टच कर रहा सी आके ऑलमोस्ट ओवरसोल्ड। सो उस करके मैं इस स्टॉक नू इत्थे बाय कर लिया तो मैं सोचा कि हुण जंप अप करेगा, पर इत्थे होया कि जिहड़ा RSI है वो इस नू ब्रेक करके होर थले जाके इत्थों रिकवर किया। सो इस दे विच तुसीं देख सकते हो कि मैं सेम मिसटेक की जिहड़ा कि उस नू स्टॉक नू सपोर्ट एंड रजिस्टेंस के मिडल दे विच बाय किया, जिस तरह मैं तुहानू एग्जाम्पल दे विच दस रहा सी बॉटम ते कि कदे भी आपां इस नू मिडल दे विच इत्थे बाय नहीं करना, पर इत्थे आई डिड द सेम मिसटेक। सो होपफुली तुहानू पता लग गया होगा कि तुहानू इत्थे विद पेशेंस डे ट्रेडिंग करनी है, ठीक है। पर उस दिन जे मैं प्रॉपरली वेट कर लेंदा तो अपना जिहड़ा लिमिट ऑर्डर है वो इस सपोर्ट लाइन के उपर रखता तो इस ट्रेड दे विच वधिया प्रॉफिट बना सकता सी। सो आई होप तुसी सेम मिसटेक नहीं करोगे अते तुसी इस गलती तो सीख के लर्न कर सकते हो कि तुहानू डे ट्रेडिंग दे विच बहुत पेशेंस चाहिदी है अते अपनी स्ट्रैटेजी जिहड़ी है उसनू जरूर फॉलो करो। सो जे वीडियो वधिया लगी तो लाइक शेयर जरूर करियो, कॉमेंट करके जरूर दस्यो। सो इदां दीआं होर भी मैं वीडियोज अपलोड करदा रहांगा बाकी इंडीकेटर्स के बारे चार्ट्स के बारे जिसके नाल आपां लर्न कर सकते हाँ कि आपां डे ट्रेडिंग किस तरह कर सकते हाँ। चैनल नू जरूर सबसक्राइब कर लियो। थैंक यू सो मच।